पहले रब करीम दी सिफत करिए ते जिस फुल के आए कुल जहान ताई 14 तबक नू साज तैयार कीता शमस कमर ते जिवें आसमान ताई रब पत्थरी पालदा ए कीड़ियां नू ते रोजी देवदा जिन इंसान ताई लिखा नात रसूल मकबूली उत्ते ते सोने उम्मतां दे निगे बाण ताई जिदे हथे लाज नमाणियां दी बख्शे ताकतां इस ज़बान ताई जिथे वहम ख्याल ना पहुँच सके तो सरवर पहुँच गए उस मकाम ताई मुश्किल दीना लासी रख गरीब दे मान ताई मुर्शद पीर उस्ताद ते बाप माया कदी ना हार होवे मां बाप जिन्ना ते होण राजी दीन दुनिया अंदर बेड़ा पार होवे मां बाप दियां खिदमतां करन जेड़े राजी होना ते रब वफार होवे घर बैठिया हज कबूल उसदा ते जेड़ा मापियां दा खिदमतगार होवे सुनो दोस्तो नवा बयान मेथों समत 1909 दे साल अंदर बेरी रुकी एक खेत दे विच है सी बैठा उस दे हेठ ख्याल अंदर दलील दे नाल बह के उता नजर कीती उस हाल अंदर उस बेरी ते कुगी दा आलना सी ते जरा झूठ नहीं इस मसाल अंदर जोड़ा अंडियां दा कुगी हेठ लैके बैठी अपनी खुशी कमाल अंदर गवा पन दा कुगी दे अंडियां नू लगा बनन चराग मकान अंदर कवे आन के कुगी नो जाट मारी और शोर दे नाल दबा लिया सू फटक फटक कर दी कुगी मगर पैंदी आंडा मार के चुंझे उठा लिया सू 2-3 पवाटियां दे उसनू आंडा बैठ अखीर नू खा लिया सू कुगी कां दे नाल ने लड़न जोगी आंडा हो कमजोर खवा लिया सू माड़ा तगड़िया नाल ने जंग करदा रोंदी वक्त चराग लंघा लिया सू उसे बेरी दे दूसरे टहनी उत्ते गलड़ बसदा बड़ा मस्तान होके अखी वेख्या उसने कारनामा कुगी बैठ गई जाओ हैरान हो के कुगी नाल अफसोस यो करने आया आखे बैठिए क्यों हैरान होके कीती कान आन के फौजदारी धावा चल करिए पर मरदान हो के डिप्टी साहब ते हाल बयान करिए हुण बैठिए क्यों परेशान होके पापी कान बे औलाद कीता गल्लां करन चराग इक जान हो के कुगी आखदी गलड़ा दस मैनू कवा किस तरह कैद करा दईए जेकर बने अगवा तू मौके आदा आंडे पीन दा मुल पवा दईए मिलिए चल के किसे वकील ताई सेंटर जेल दे विच पूछा दईए हवाला ते काले कां दा मास सुका दईए गलड़िया मैनू पता है दार दे मां वेखी टुटदा मान हनकारियां दा जे तू खर्च वकीलां दा करें पूरा पता लग जासू फौज दारियां दा गवे तोड़िया 70 चिराग दीना नहीं सी पता मुसीबतां पारियां दा कुगी आखदी चल के करी दावा
ਜੇਕਰ ਤੁਧ ਨੂੰ ਪਤਾ ਅਦਾਲਤਾਂ ਦਾ ਮੈਥੋਂ ਜਲਦ ਲਖਾ ਮੁਖਤਿਆਰਨਾਮਾ ਰੱਖੀ ਫਿਕਰ ਨਾ ਖਰਚ ਖਜਾਲਤਾਂ ਦਾ ਮੈਂ ਗਰੀਬ ਨਹੀਂ ਕੁਝ ਨਹੀਂ ਕਰਨ ਜੋਗੀ ਵਾਕਫਕਾਰ ਤੂੰ ਮੇਰੀਆਂ ਹਾਲਤਾਂ ਦਾ ਹਾਕਮ ਕੌਣ ਚਰਾਗ ਨਿਆਂ ਕਰਦੇ ਤੇ ਲੱਗੇ ਕਿਸ ਤਰ੍ਹਾਂ ਖਰਚ ਵਕਾਲਤਾਂ ਦਾ ਜਾਨਵਰਾਂ ਤੇ ਹੰਸੀ ਬਾਦਸ਼ਾਹੀ ਜਿਹਦੇ ਹੁਕਮ ਦੀ ਸਖਤ ਤਮੀਲ ਹੈ ਨੀ ਬਗਲਾ ਅਰਜ਼ੀ ਨਵੀਸ ਤੇ ਬਾਹਰ ਚਿਪਟੀ ਜਿਹੜਾ ਸੰਤਰੀ ਮੋਰ ਵਕੀਲ ਹੈ ਨੀ ਸਦੇ ਲਗੜ ਚਪੜਾਸੀਆਂ ਮੁਲਜ਼ਮਾਂ ਨੂੰ ਜਿਸ ਦੀ ਬੜੀ ਤਨਖਾਹ ਕਲੀਲ ਹੈ ਨੀ ਹਵਾਲਦਾਰ ਹੁਦ ਥਾਣੇਦਾਰ ਸ਼ਿਕਰਾ ਦਫਾਦਾਰ ਤੋਤਾ ਜੋ ਅਸੀਲ ਹੈ ਨੀ ਵੱਡਾ ਪੁਲਿਸ ਕਪਤਾਨ ਲਮਟਿੰਗ ਜਿਹੜਾ ਸਾਰੇ ਮਹਿਕਮੇ ਦਾ ਇਜ਼ਰਾਈਲ ਹੈ ਨੀ ਮੋਤਮ ਸੈਮ ਮੋਲਾ ਗਰਦਾਵਰ ਤਿੱਤਰ ਅਫਸਰ ਮਾਲੀ ਬੜੀ ਦਲੀਲ ਹੈ ਨੀ ਡੱਡੂ ਕਾਂਖੜ ਪੈਂਚ ਮੁਫਤ ਗੋਰਾ ਜਿਸੇ ਬੋਲ ਵਿੱਚ ਖਲਕ ਜ਼ਲੀਲ ਹੈ ਨੀ ਆ ਪਹੁੰਚੀ ਹੈ ਹੁਣੇ ਚਿਰਾਗ ਦਿਨਾ ਐਤਵਾਰ ਨੂੰ ਫਿਰ ਤਾਤੀਲ ਹੈ ਨੀ ਲਿਖਦੇ ਕੁੱਗੀਏ ਹੁਣੇ ਮੁਖਤਿਆਰਨਾਮਾ ਖਰਚ ਯਾਦ ਦਾ ਪੱਲਿਓਂ ਪਾ ਦਿਆਂਗਾ ਚੌਕੀਦਾਰ ਚਮੋਣਾ ਮਸੇਰ ਮੇਰਾ ਲਿਪਟੀ ਕੋਲ ਫਰਿਆਦ ਪਹੁੰਚਾ ਦਿਆਂਗਾ ਇਹਦੀਆਂ ਖਲਸਤਾਂ ਕੋਲ ਸਹੀ ਕਰਕੇ ਬਸਾਬੇ ਵਿੱਚ ਦਰਜ ਕਰਾ ਦਿਆਂਗਾ ਪਤਾ ਲੱਗ ਸੀ ਕਵੇ ਨੂੰ ਫੇਰ ਮੁੜ ਕੇ ਹੱਥੀ ਜਦੋਂ ਅੱਧ ਗੜੀ ਮਰਵਾ ਦਿਆਂਗਾ नेक नामी दियां चिट्ठियां कोल मेरे हाई कोर्ट तक जोर लगा दियांगा कुगी गए फरीन गलैरिया पे जिसे बड़ा ख्याल दराज तेरा तेनू बड़ी कानून दी वाकफियत बाची दा बड़ा मजाज तेरा चिट्ठी नेक नामी दी लेके नाल चली अफसर करनगे बड़ा लिहाज तेरा तेरी खास दलील वकील मांगू वाकफकार पूरा डिप्टी बाजू तेरा पल्ले बन के खर्ची अदालतां दा कुगी गालड़ दे नाल ਤਿਆਰ ਹੋਵੇ ਡਿਪਟੀ ਬਾਜ਼ ਪਹਾੜ ਵਿੱਚ ਅਦਲ ਕਰਦਾ ਉੱਥੇ ਜਾਣ ਦਾ ਕੋਲ ਕਰਾਰ ਹੋਵੇ ਬਗਲੇ ਅਰਜ਼ੀ ਨਵੀਸ ਨੂੰ ਆਣ ਮਿਲਦੇ ਅੱਗੇ ਉਸ ਦੇ ਅਰਜ਼ ਗੁਜ਼ਾਰ ਹੋਵੇ ਕਵੇ ਤੋੜਿਆ ਸਤਰ ਚਿਰਾਗ ਦੀਨਾ ਕੁਗੀ ਉਸ ਤੋਂ ਬੜੀ ਬੇਜ਼ਾਰ ਹੋਵੇ ਅਗਲੇ ਅਰਜ਼ੀ ਨਵੀਸ ਦੇ ਕੋਲ ਜਾ ਕੇ ਕੁਗੀ ਰੋ ਕੇ ਹਾਲ ਬਿਆਨ ਕੀਤਾ ਬਗਲਾ ਪੁੱਛਦਾ ਕੁਗੀ ਇਹ ਦੱਸ ਮੈਨੂੰ ਤੇਰਾ ਕਾਣ ਕਦੋਂ ਨੁਕਸਾਨ ਕੀਤਾ 8 ਜੇਠ ਅੰਗਰੇਜ਼ੀ ਦੀ ਜਾਨ ਬਾਈ 70 ਕੀ ਬੱਲੋ ਪੈਰ ਵੀਰਾਨ ਕੀਤਾ ਆਂਡੇ ਖੋ ਕੇ ਪੀ ਗਿਆ ਜ਼ਬਰਦਸਤੀ ਸਿਰ ਤੇ ਬੜਾ ਚਿਰਾਗ ਹੈ ਸਾਨ ਕੀਤਾ ਬਗਲੇ ਅਰਜ਼ੀ ਨਵੀਸ ਨੇ ਆਖਿਆ ਸੀ पूरा हक नू हक पहुँचा दियांगा करो फीस लिखाई दा फिक्र पहलों अर्जी लिख मजमून सुना दियांगा सारी डड मच्छी पहलों भस्म करके डिप्टी साहब दे पेश करा दियांगा होवे कै जुर्माने दी सजा पारी तेरे सामने बैत मरवा दियांगा अर्जी लिखन दे विच ना फर्क पावां हुणे तली ते सरों जमा दियांगा गवा छड्ड वलैत नू नस जावे समण भेज के तुरत मंगा दियांगा धागा कतली उत्ते नाले फौजदारी बड़ी डबल तजीज लगा दियांगा गलत जान दा कुल चिराग मेरी चढ़दी नर तरफ नू नदी वगा दियांगा कुगी आखिया ते बगला लिखन लगा बड़े सैल ते फैज हजूर कीते अचनचेत मकान विच बैठियां दे आंडे भन के कान चूर कीते जिवें आख्या कानू छेड़ना ही चपड़ा मार बाजू चकना चूर कीते कखो कख कीता मेरे आलने दा असर हो के सबर सबूर कीते रब बाजना असरा माड़ियां नू साडे तगड़ियां चित रजू कीते डाकू उठिया नवा चिराग दिन बादशाह दे खौफ जसूर कीते पेटी ला के चिड़ा तैयार होया
ਸਮਝ ਲੈ ਅਦਾਲਤੋਂ ਚੱਲਿਆ ਸੀ ਮੋਢੇ ਸੱਟ ਕੜੀ ਪਿਸਤੌਲ ਫੜ ਕੇ ਬੁਆ ਕਾਂ ਦਾ ਆਣ ਕੇ ਮੱਲਿਆ ਸੀ ਬਰਖਲਾਫ ਤੇਰੇ ਹੁਣ ਪਈ ਅਰਜ਼ੀ ਕਿਵੇਂ ਜਾਂਦਿਆਂ ਕੁੱਗੀ ਨੂੰ ਠੱਲਿਆ ਸੀ ਹੁਣ ਕਰਾਂ ਗ੍ਰਿਫਤਾਰ ਚ ਰਾਖ ਦੀ ਨਾ ਸਮਣ ਬਾਜ਼ ਅਦਾਲਤੋਂ ਕੱਲਿਆ ਸੀ ਕਾਂ ਆਖਦਾ ਸੁਣੋ ਜਨਾਬ ਮੇਥੋਂ ਪੇਸ਼ ਹੋਣ ਤੋਂ ਨਹੀਂ ਅਨਕਾਰ ਮੇਰਾ ਜੋ ਕੁਝ ਵਾਕਿਆ ਕੁਲ ਬਿਆਨ ਸੱਚਾ ਹੈ ਗਵਾਹ ਤੋਤਾ ਦਫਾਦਾਰ ਮੇਰਾ ਉਹਨੂੰ ਸੱਦ ਕੇ ਪੁੱਛ ਲਓ ਗੱਲ ਸਾਰੀ ਹੋਵੇ ਜੁਰਮ ਸਬੂਤ ਚਰਾਗ ਦੀ ਨਾਇਨ ਤੇ ਕਰੇ ਚਲਾਨ ਸਰਕਾਰ ਮੇਰਾ ਕੁੱਗੀ ਆਖਦੀ ਉਜ਼ਰ ਜਨਾਬ ਮੇਰਾ ਕੀਤਾ ਕਾਂ ਨੇ ਮਸ਼ਵਰਾ ਨਾਲ ਤੋਤੇ ਕਿਵੇਂ ਬਣੇਗੀ ਦੋਸਤਾ ਗੱਲ ਮੇਰਾ ਕੋਈ ਅਗਵਾ ਨਹੀਂ ਮੌਕਿਆ ਦਾ ਹੈ ਤਾਰੀਖ ਅਦਾਲਤੋਂ ਕੱਲ ਮੇਰੀ 12 ਵਜੇ ਦੇ ਵਕਤ ਨਾ ਪੇਸ਼ ਹੋਵਾਂ ਬੈਤਾ ਨਾਲ ਹੈ 1:30 ਸਨ ਖਲ ਮੇਰੀ ਜੇਕਰ ਯਾਰ ਮੰਡ ਲਈ ਭਾਰ ਮੇਰਾ ਕਰੀ ਉਸ ਵੇਲੇ ਮੁਸ਼ਕਲ ਹੱਲ ਮੇਰੀ ਤੋਤਾ ਆਖਦਾ ਦੱਸ ਪਾਈ ਤੇਰੀ ਕਿਸ ਤਰ੍ਹਾਂ ਨਾਲ ਸਫਾਈ ਹੋਵੇ ਮੁੰਡਾ ਬਾਪ ਦਾ ਦਾਜ ਦਾ ਭਲਾ ਮਾਨਸ ਫਰਜ਼ ਜੁਰਮ ਤੇ ਉਹਨੂੰ ਰਿਹਾਈ ਹੋਵੇ ਰੱਖੇ ਬਨਾਮ ਬਦਮਾਸ਼ ਸਰਕਾਰ ਉਸਦਾ ਜਿਹਨੂੰ ਆਖਦੀ ਬੁਰਾ ਲੁਕਾਈ ਹੋਵੇ ਘਰੇ ਪਾਲਣਾ ਆਪਣੇ ਪੇਟ ਦੀ ਤੂੰ ਤੈਨੂੰ ਕਿਸ ਤਰ੍ਹਾਂ ਪੀੜ ਭਰਾਈ ਹੋਵੇ ਲਾਲੀ ਖਲੀ ਸੀ ਕੋਲ ਚਰਾਗ ਦੀ ਨਾ ਮਤੀ ਦੇਣ ਲੱਗੀ ਉਹ ਬਿਆਨ ਉੱਥੇ ਲਾਲੀ ਆਖਦੀ ਨਾਲ ਲੈ ਚਲੋ ਮੈਨੂੰ ਝੂਠ ਮੂਠ ਦਾ ਸੱਚ ਬਣਾ ਦਿਆਂਗੀ ਕਦੀ ਕੁੱਗੀ ਨੂੰ ਪੇਸ਼ ਨਾ ਹੋਣ ਦੇਵਾਂ ਸੁਲਾ ਬਾਹਰ ਦੀ ਬਾਹਰ ਕਰਾ ਦਿਆਂਗੀ ਫੋਲ ਫਾਲ ਮੁਕਦਮੇ ਦੇ ਕਰਾਂ ਪੁਰਜ਼ੇ ਵਾਂਗ ਪਸ਼ੂ ਦੇ ਲੰਮਿਆਂ ਪਾ ਦਿਆਂਗੀ ਕੁੱਗੀ ਬੋਲ ਕੇ ਨਹੀਂ ਜਵਾਬ ਕਰਸੀ ਆਡਾ ਉਸ ਦੇ ਰੋਬ ਜਮਾ ਦਿਆਂਗੀ ਕੁੱਗੀ ਆਖਦੀ ਉਜ਼ਰ ਜਨਾਬ ਮੇਰਾ ਇਹ ਤੇਰੇ ਲਈ ਪਲੀਤ ਮਕਾਰ ਤਿੰਨੇ ਵੱਲ ਪੰਨ ਕੇ ਬੁਰੇ ਨੂੰ ਬੁਰਾ ਮਿਲਦੇ ਜਿਵੇਂ ਮਿਲੇ ਨੇ ਬਦਕਾਰ ਤਿੰਨੇ ਜਾਣੂ ਤੁਸੀਂ ਕੀ ਇਹਨਾਂ ਦੀਆਂ ਖਲਸਾਂ ਨੂੰ ਜਗੇ ਬਾਜ਼ ਰਲੇ ਪੰਕਾਰ ਤਿੰਨੇ ਸੱਚ ਨਸਿਆਂ ਦੂਰ ਚੜਾਕ ਦੀ ਨਾ ਝੂਠ ਬਕਣ ਨੂੰ ਹੈ ਹੁਸ਼ਿਆਰ ਤਿੰਨੇ ਕਿਹਾ ਬਾਜ਼ ਨੇ ਕੁੱਗੀ ਦਾ ਸ਼ਾਇਦ ਕਿਹੜਾ ਦੇਵੇ ਆਣ ਕੇ ਪਤਾ ਨਿਸ਼ਾਨ ਕੋਈ ਬੜੀ ਜ਼ਾਤ ਅਸੀਲ ਹੈ ਟੋਟਰੂ ਦੀ ਕਵੇ ਜਿਹਾ ਨਾ ਹੋਰ ਸ਼ੈਤਾਨ ਕੋਈ ਕਾਰੀਗਰ ਮਕੂਫ ਹੈ ਬਿਜੜੇ ਤੇ ਲਾਲੀ ਜਿਹਾ ਨਾ ਰੇਪਲਾ ਜਾਣ ਕੋਈ ਕੁੰਜਵਾਨ ਨਾ ਕਿਸੇ ਨੇ ਸਬਰ ਕਰਨਾ ਹੰਸ ਵਾਂਗ ਨਾ ਰਹਿ ਮਸਤਾਨ ਕੋਈ ਪੋਲੇ ਜਾਨਵਰ ਸਮਝ ਕਬੂਤਰਾਂ ਨੂੰ ਜਿਹੜੀ ਜੇ ਨਾ ਬੇ ਨੁਕਸਾਨ ਕੋਈ ਹਲਕ ਬਣ ਕੇ ਬੋਲਣਾ ਤਿਤਰਾਂ ਦਾ ਉੱਲੂ ਜਿਹਾ ਨਾ ਹਾਲ ਵੈਰਾਨ ਕੋਈ ਤੇ ਮੇਰੇ ਰਾਜ ਦੇ ਵਿੱਚ ਚਿਰਾਗ ਦੀ ਨਾ ਕਰੇ ਕਿਉਂ ਕੋਈ ਕਿਸੇ ਦਾ ਨੁਕਸਾਨ ਕੋਈ ਜੇਕਰ ਕੁੱਗੀ ਦੇ ਨਾਲ ਨਾ ਮੈਂ ਆਉਂਦਾ ਤੋਤਾ ਰਾਹ ਵਿੱਚ ਮਾਰ ਮਕਾ ਦਿੰਦਾ 10 ਨੰਬਰੀ ਬੜਾ ਬਦਮਾਸ਼ ਪੂਰਾ ਚੁੱਪ ਕੀਤਿਆਂ ਚੋਟ ਚਲਾ ਦਿੰਦਾ ਗਿੱਟਕਾਂ ਪਾੜ ਕੇ ਕੱਢਦਾ ਗਿਰੀ ਵਿੱਚੋਂ ਟੁੱਕ ਟੁੱਕ ਕੇ ਢੇਰ ਲਗਾ ਦਿੰਦਾ ਟੀ ਕਰਦਾ ਉਥੋਂ ਉੱਡ ਜਾਂਦਾ ਜਦੋਂ ਮਾਲੀ ਗਲੇਲ ਚਲਾ ਦਿੰਦਾ ਸਾਨੂੰ ਇਹ ਅਗਵਾ ਮਨਜ਼ੂਰ ਨਹੀਂ ਗਾਲੜ ਬੋਲ ਜਵਾਬ ਸੁਣਾ ਦਿੰਦਾ ਆਂਦਾ ਮਸਜਿਦ ਗੈਰ ਆਬਾਦ ਦਾ ਤੂੰ ਮੁੱਲਾ ਰਿਸ਼ਵਤ ਨਾ ਖਾਣ ਵਾਲਾ ਨੰਬਰਦਾਰ ਹੈ ਤੂੰ ਪੁਛਲ ਖਲੀ ਕਰਕੇ ਸਿੱਧੀ ਅਲਫ ਵਾਂਗੂ ਰੁੱਖੀ ਚੜਨ ਨੂੰ ਬੜਾ ਹੁਸ਼ਿਆਰ ਹੈ ਤੂੰ ਕਿਚਨ ਕਰਕੇ ਮੂੰਹ ਬੋਲਣਾ ਹੈ ਦਾਅਵੇ ਕਰਨ ਨੂੰ ਬੜਾ ਤਿਆਰ ਹੈ ਤੂੰ ਰਜੇ ਜੱਟ ਵਾਂਗੂ ਦਿਸੇ ਰੋਬ ਤੇਰਾ ਠੱਗੀ ਮਹਿਕਮੇ ਦਾ ਉਸਤਾਕਾਰ ਹੈ ਤੂੰ ਸੋਈ ਬਣਨ ਦਾ ਵੱਲ ਨਾ ਸਿੱਖੀ ਹੋਈ ਕੈਂਚੀ ਵਾਂਗ ਪਾਰ ਲੰਗਾਰ ਹੈ ਤੂੰ ਜਿਹੜੀ ਨਿੰਦਿਆ ਕਰੇ ਚਿਰਾਗ ਦੀ ਨਾ ਸਾਰੀ ਖਲਕਤ ਨਾਲੋਂ ਔਗਣਹਾਰ ਹੈ ਤੂੰ ਤੇਰੇ ਵਿੱਚ ਪਰਮਾਨ ਸੀ ਦੱਸ ਕਿਹੜੀ ਤੈਨੂੰ ਕੌਣ ਅਸ਼ਰਾਫ ਬਣਾਉਂਦਾ ਏ ਫਜਰੇ ਉੱਠਦਾ ਬੈਠ ਬਨੇਰਿਆਂ ਤੇ ਕਾਂ ਕਾਂ ਕਰਕੇ ਸਿਰ ਖਪਾਉਂਦਾ ਏ ਵੇਖੇ ਬਾਲ ਮਾਸੂਮ ਦੇ ਹੱਥ ਟੁਕਰਾ ਝਾਟ ਮਾਰ ਕੇ ਖੋਲੇ ਜਾਮਦਾ ਏ ਘੜੇ ਤੌੜੀਆਂ ਤੇ ਵਿਛਾਂ ਘਰੇ ਬਹਿ ਕੇ ਪਾਗ ਵਿੱਚ ਪਲੀਤ ਰਲਾਉਂਦਾ ਏ ਇਹ ਅੰਤ ਵਿਹਾਰ ਚ ਰਾਖਦੀ ਨਾ ਇਹੋ ਨੇਕੀਆਂ ਰੋਜ਼ ਕਮਾਉਂਦਾ ਏ ਆਖਰ ਬਾਦ ਨੇ ਗੱਲ ਮਾਲੂਮ ਕੀਤੀ
ਆਂਡੇ ਇਸ ਦੇ ਕਾਂ ਜ਼ਰੂਰ ਪੀਤੇ ਕਦੀ ਚੋਰ ਨਾ ਮੰਨਦੇ ਚੋਰੀਆਂ ਨੂੰ ਭਾਵੇਂ ਪੁਲਿਸ ਨੇ ਪਕੜ ਮਜਬੂਰ ਕੀਤੇ ਕਿ ਆਵਾਜ਼ ਦੇ ਅਦਾਲਤ ਤੋਂ ਬਾਹਰ ਹੋ ਜਾ ਕੱਲ ਹੁਕਮ ਅਖੀਰ ਸੁਣਾ ਦਿਆਂਗਾ ਮੁਲਾਕਾਤ ਕਰ ਲੈ ਆਪਣੇ ਵਾਰਸਾਂ ਦੀ ਫਾਜ਼ੀ ਕੇ ਬਲਦੋ ਪੈਰ ਵਰਾਨ ਲਗਾ ਦਿਆਂਗਾ ਚੀਜ਼ ਅੱਛੇ ਜਹਾਨ ਤੇ ਸੁਣੀਆਂ ਨੇ ਕਰਨ ਕਿਸੇ ਦਾ ਅਦਬ ਲਿਆਜ਼ ਨਹੀਂ ਆਪੋ ਆਪਣਾ ਤਾਣ ਜ਼ਰੂਰ ਲਾਵਣ ਸੁਣ ਸ਼ੋਰ ਪੁਕਾਰੇ ਆਵਾਜ਼ ਨਹੀਂ ਇਹਨਾਂ ਭਾਵੇਂ ਕਰ ਨੁਕਸਾਨ ਚਰਾਗ ਦੀ ਨਾ ਇਦਾਂ ਛਾਂ ਤੇ ਕੋਈ ਇਤਰਾਜ਼ ਨਹੀਂ ਵਾਮੀ ਦੋਵੇਂ ਅੱਗ ਪਾਣੀ ਚਾਰੇ ਸੂਰਜ ਚੰਨ ਨੂੰ ਨਿਖਾਂ ਬਿਆਨ ਅੰਦਰ ਕੋ ਨਜ਼ਰ ਵੇਖਣ ਗੁਰੂ ਪੀਰ ਤਾਂ ਨਾ ਹੀ ਫਰਕ ਰੱਖਣ ਹਿੰਦੂ ਮੁਸਲਮਾਨ ਅੰਦਰ असली गल दी सुनो तहरीर मेथों निकली गल ना पवे जबान अंदर की तवान कम चराग दीना मैं ते पकड़िया इस नुकसान अंदर 8वीं जेठ ते खास दोपहर वेले भुले जो कंदेरी दे आमदे सी जिस बेर ते कुगी दा यारना सी उस बेर दा टैन यार कामदा सी गल पटक जमीन ते डिग पैंदा ਕੁਗੀ ਨਾਲ ਦੋਵੇਂ ਗਸ਼ ਖਾਂਦੇ ਸੀ ਪਹਿਲੋਂ ਮੈਂ ਅਕੇਲੇ ਅੱਖੀ ਵੇਖਿਆ ਸੀ ਲਾਲੀ ਨਾਲ ਤੋਂ ਤਾਂ ਮਗਰੋਂ ਆਉਂਦੇ ਸੀ ਅਸਾਂ ਵੇਖ ਕੇ ਤੌੜੀ ਮਾਰ ਦਿੱਤੀ ਇਸ ਗੱਲ ਦਾ ਗਿਲਾ ਮਨਾਉਂਦੇ ਸੀ ਪੁੱਜੀਏ ਕਰਤੂਤ ਚਿਰਾਗ ਦੀ ਨਾ ਅਰਜ਼ੀ ਆਣ ਗਰੀਬ ਤੇ ਪਾਉਂਦੇ ਸੀ खराबाज ने अदालतों बाहर हो जा कल हुक्म अखीर सुना देंगा मुलाकात कर ले अपने वारसां दी फाजी के बलदो पैर वेराने लगा देंगा कवा मार टाई उची रोन लगा पईयां लै तरेलियां कच्चियां नी आखे अदल साफ न मूल कोई कईयां आण के अन्नियां मचियां नी कदर विच अदालतां औरतां दा जिहड़ियां खाशातां दियां बच्चियां नी बड़ा छड्ड ख्याल चराग दी झूठे मरते औरतां सच्चियां नी ਜ਼ਾਰੋ ਗਰਦਨਾ ਕਿਸੇ ਨੂੰ ਮੂਲ ਹੋਵੇ ਗਰਦ ਗਲੀ ਦੇ ਕੱਖ ਚੁਗਾਮਦੀ ਏ ਜਿੰਨਾ ਕਦੀ ਨਾ ਮੰਜੀਓਂ ਪੈਰ ਲਾਇਆ ਗਰਦ ਢੋਰ ਕੇ ਆਪ ਲੈ ਜਾਵੰਦੀ ਏ ਗਰਜ਼ਾਂ ਕਰੋ ਜੇ ਪੂਰੀਆਂ ਹੋਣ ਸਭੇ ਖਲਕਤ ਕਿਵੇਂ ਪਸੰਦ ਲੈ ਆਵੰਦੀ ਏ ਕਵਾ ਕੁੱਗੀ ਨਵਾਲਿਆ ਗਰਜ਼ ਪਿੱਛੇ ਮਿੰਤਾਂ ਕਿਵੇਂ ਚਰਾਗ ਕਰਾਵੰਦੀ ਏ ਕਵੇ ਕੁੱਗੀ ਦੇ ਪੈਰਾਂ ਤੇ ਪੱਗ ਰੱਖੀ पाया वास्ता आन के रब दा सी आंदे नाल मखौल दे पन बैठ मैनू पता ना इतने अबदा सी नग नाल चराग लकीर मेरी तेरे नाल मखौल ना पबदा सी नहीं सी कदी मैं छेड़िया आंडे उस दिन कहान नू कुछ ना लभदा सी